रहीम जनाब इतलाक करते हैं आज का शुरू। और ये सर्दी है बहुत लिवरपूल में, अभी जाते हैं गाड़ी का कुछ काम कराने वाला है इसका, उसके लाइटर शाइटर का मसला है। जाते हैं मैकेनिक के पास, उनको दिखाते हैं कि ब्रेक का मसला है। तो फिर करते हैं व्लॉग आज किया स्टार्ट, और आप लाइक और सब्सक्राइब करें, ठीक है जना। जनाब जा रहे हैं अभी सरकार की गाड़ी का काम करवाने के लिए थोड़ा सा, और बाकी बालों को डाई शाई करना बाकी है। कई जगह से ना वाइट नज़र आना शुरू हो गए हैं, तो नेक्स्ट टाइम अभी जब कटिंग का टाइम आएगा तो कटिंग के बाद इनको कलर किया जाएगा। ईद के नज़दीक नज़दीक कोई ज़्यादा रश नहीं है ना, कोई ज़रूरी नहीं है कि हर टाइम बालों को चमका कर काले श्या करके रखो। वो उम्र अभी गुजर गई काले श्या रखने वाली ना, अभी आ गई बुढ़ापे की उम्र, ठीक है। बाकी इंशाल्लाह व्लॉग शुरू हो गया है, अच्छे से अच्छा रोज़ों के व्लॉग हैं ये, रमज़ान शरीफ के इतने ज़्यादा नहीं होंगे, बाहर नहीं निकलते कहीं रमज़ान शरीफ में, घर में रहते हैं ज़्यादा। ये छोटा मोटा काम हो तो वो कर लेते हैं, बाकी आपको दिखाते जाते हैं जो भी होता है। हाँ जी अभी गाड़ी जा रही है मकैनिक के पास, चुप हो जा तू भी, टी टी टी। बाकी व्लॉग को ये सब्सक्राइब करें और लाइक भी करें भाई, कोई थोड़ा सा ये तो कल का व्लॉग चढ़ाया हुआ है और व्यू बस हुए हैं सिर्फ 25, क्या बात है। अब टैक्सियां देखें या मर्सिडीज टैक्सियां प्राइवेट लिवरपूल काउंसिल की है। हाँ जी जनाब ये मेरे कजन है, ये हैं मेरे कजन के बेटे, ये कजन नहीं है, बस गलती लग जाती है, ये नवा नवा है ना यूट्यूब पर वास्ते। ये है क्या नाम है, फातेह। तो जनाब अभी नवीद भाई हैं, हम दोनों पहले कजन स्पेन में रहे हैं, कराची में हमने वक्त गुजारा है, और उसके बाद स्पेन में आ गए हैं, स्पेन में रहे हैं 10 साल। अभी यूके में कम से कम मुझे 14-15 साल हो गए हैं, और इन भाईजान को भी कितने साल हो गए आपको यूके में? यूके में यही 4-5 साल। 4-5 साल हो गए हैं। इतने शर्मा के क्यों बोल रहे भाई, तुमसे पैसे तो नहीं मांगे कोई बंदा? क्या बहुत शर्मा के नवीद बात कर रहा है, इसलिए कि इसने कभी ब्लॉग के अंदर नहीं आया नहीं है, और हम दोनों ने स्पेन के अंदर बहुत अच्छा वक्त गुजारा है अल्हम्दुलिल्लाह। और स्पेन ऐसे याद आता है, दिल करता है कि अभी चला जाओ स्पेन वापस, मगर मुझे जरूरी है, दोबारा चलेंगे इंशाल्लाह, वक्त आएगा है भाई। हाँ। अपना टाइम आएगा, एक दिन जाएंगे हम जरूर जाएंगे, तो टाइम वापस आएगा जरूर इंशाल्लाह। जो आप भूल जाए बस, पाकिस्तान से भी खूबसूरत है, इसलिए कि पाकिस्तान में तो जब साड़ देता है ना वेदर तो बंदा सड़ ही जाता है, तो यूरोप और इंग्लैंड का इतना ठंडा है कि बंदा ठहर ही जाता है, सिर्फ वेदर है तो स्पेन का सबसे प्यारा। आप बताएं कुछ जनाब स्पेन के वेदर के बारे में। स्पेन इज नाइस वेदर, बहुत अच्छा मौसम है स्पेन का। क्लिप ओए कुछ नहीं अच्छी गल्लां होंदियां ने, और ऐसे कोई हदीस नहीं पढ़ते यूट्यूब दे विच सारे, कोई भी नहीं करते, ना कोई बयान पे छड़दे ने, ना कुछ कि बड़ी चंगी गल करते, सब ए अपनी गल करते हैं कि जिंदगी की हो रहा है। बहरहाल मैं जेड़ा ना यूके दे विच जनाब तुहानू जिहड़ी सीधी गल दसीए, 14 साल का तजर्बा है मेरा यूके दे विच, सिर्फ पैसे कमाओ वह भी सिर तड़ दी बाजी ला के, तो फिर पैसे कमाए जाते हैं मेहनत करके, उंज इत्थे भी नहीं कमाए जाते। बहरहाल वह और पुछो तो बाकी एक्सपीरियंस की है तुम्हारा, यानी कि लाइफ तुसी पाकिस्तानी हो जो कुछ मर्जी कर लवो, जिन्ना मर्जी पैसा कमा लवो, तुसी रहोगे एक पाकिस्तानी, कभी अंग्रेज नहीं बन सकते जी, समझ आई जी। मुर्शिद हाँ जी, जी मुर्शिद इया का नाबो दो वाइया का नस्ताइन, समझते गए हो। तो बाकी जनाब वैदर के बारे में पहला भी पता ही, पर हूँ बहुत ज्यादा पता लग गया, तो जेडे नवे भी आए वो भी रहना चाहते इतने, फिर सलमान का दिल है कर दिया मैं हूँ ही निकल जावा इतने। जी जी बिल्कुल, लाइफ का जरा किसान फिर जहर है, तुसा काम करना है पिछले घर वास्ते सारा सिस्टम अपने वास्ते, असा तो वक्त गुजार लिया दोवे ने, मैं गुजार लिया यही, बाकी 4 साल रेंगे ने, 4-5 साल तेरे रेंगे ने, है 7 साल का फर्क, 4-5 साल मुंह ही निकल गए, महीने ही रह गए तेरे, नहीं 7 साल का तुम्हारा मेरा फर्क है। हाँ पर नहीं तू जाएगा छेती, मैं तो 14 नहीं नहीं गुस्सा नहीं मैं करता, मैं तो 14 साल गुजार लेना इतने, तो इन्होंने को नहीं गुजरने लगता। नहीं नहीं असि तो है ही, पिछले भी लास्ट 6 महीने मैं बार्सिलोना से, आहो तो टुर गया से, मैं आखिर वापस टुर गया नहीं होना, तो फिर मैं आ गया, फिर हूँ पर फिर हूँ तुझे जाने हूँ नहीं वापस आना मैं लगता है,
ਮੈਨੂੰ ਪਤਾ ਲੱਗਦਾ ਪਿਆ ਤੇ ਮੈਨੂੰ ਆਪਣਾ ਤੇ ਪਤਾ ਲੱਗ ਗਿਆ ਇੱਥੋਂ ਕਿ ਮੈਂ ਹੁਣ ਜਦੋਂ ਜਾਣਾ ਤੇ ਮੈਂ ਵਾਪਸ ਨਹੀਂ ਆਉਣਾ ਇਨਸ਼ਾਅੱਲਾ ਯੂਕੇ ਠੀਕ ਹੈ ਪੈਸੇ ਦੇ ਲਿਹਾਜ਼ ਨਾਲ ਲੇਕਿਨ ਇਹ ਵੀ ਕਿ ਤੁਸੀਂ ਲਾਈਫ ਜਿਹੜੀ ਹੈ ਨਾ ਉਹ ਸਿਰਫ ਸਟ੍ਰੈਸ ਹੈ ਹਾਂ ਸਟ੍ਰੈਸ ਹੈ ਤੇ ਘਰ ਤੁਹਾਡੇ ਆਪਣੇ ਵਾਸਤੇ ਕੁਝ ਨਹੀਂ ਹਾਂ ਘਰ 'ਚ ਹੀ ਬੈਠਾ ਰਹਿਣਾ ਬਸ ਛੁੱਟੀ ਹੈ ਤੇ ਘਰ ਕੰਮ ਤੇ ਉਹ ਤੇ ਕੰਮ ਤੇ ਵੀ ਬਹਿਣਾ ਤੇ ਘਰ ਉਹ ਤੇ ਘਰ ਵੀ ਤੁਸੀਂ ਬਹਿਣਾ ਰੋਟੀ ਖਾਣੀ ਤੇ ਬਹਿਣਾ ਕੋਈ ਇੰਜੋਏ ਨਹੀਂ ਇੰਜੋਏ ਕੁਝ ਨਹੀਂ ਕਿ ਬਾਹਰ ਜਾ ਕੇ ਕਾਫੀ ਪੀ ਰਹੇ ਹੋ ਕਿਧਰੇ ਜਿਸ ਤਰ੍ਹਾਂ ਅਸੀਂ ਬਾਰਸਲੋਨੇ ਜਾ ਕੇ ਅਸੀਂ ਜਾ ਕੇ ਬਾਹਰ ਇਸ ਤਰ੍ਹਾਂ ਵਿੱਚ ਪਾਰਕ ਵਿੱਚ ਬਹਿ ਕੇ ਕਾਫੀ ਪੀਂਦੇ ਨਾਲ ਸਿਗਰਟ ਪੀ ਰਹੇ ਹਾਂ ਇੰਜੋਏ ਕਰ ਰਹੇ ਹਾਂ ਜ਼ਿੰਦਗੀ ਜੇ ਤੁਸੀਂ 3000 ਪਾਉਂਡ ਕਮਾਉਂਦੇ ਤਾਂ 3000 ਰੁਪਏ ਦੀ ਕਾਫੀ ਵੀ 3 ਪਾਉਂਡ ਦੀ ਉੱਥੇ ਇੱਕ 20 ਦੀ ਕਾਫੀ ਹਾਂਜੀ ਇੱਕ 20 ਦੀ ਕਾਫੀ ਦਿਲ ਕਰਦਾ ਪੈਸੇ ਲਾਉਣ ਤੇ ਉੱਥੇ ਉਂਝ ਵੀ ਦਿਲ ਕਰਦਾ ਪੈਸੇ ਲਾਉਣ ਤੇ ਇੱਥੇ ਸੇ ਗੱਲ ਦਿਲ ਵੀ ਨਹੀਂ ਕਰਦਾ ਇੱਥੇ ਤੇ ਉੱਥੇ ਤਾਂ ਵੈਦਰ ਦਾ ਸਮੁੰਦਰ ਦਾ ਔਰ ਚੀਜ਼ਾਂ ਦਾ ਬਿਜ਼ਨਸ ਚ ਤੁਸੀਂ ਅੱਗੇ ਟੁਰ ਜਾਂਦੇ ਹੋ ਜੇਕਰ ਪੈਸੇ ਆ ਨੇ ਤੁਹਾਡੇ ਕੋਲ ਤੇ ਇੱਥੇ ਅਸਾਂ ਬਿਜ਼ਨਸ ਕੀਤਾ ਮੈਂ ਆਪ ਕੀਤਾ 2012 ਦੇ ਵਿੱਚ ਜ਼ੀਰੋ ਉਸ ਤੋਂ ਬਾਅਦ ਇੱਕ ਮੇਰੇ ਦੋਸਤ ਨੇ ਟੇਕਵੇ ਬਣਾਇਆ ਜ਼ੀਰੋ ਉਸ ਤੋਂ ਬਾਅਦ ਇੱਕ ਦੋਸਤ ਨੇ ਸ਼ਾਪ ਬਣਾਈ ਹੈ ਜ਼ੀਰੋ ਇਹ ਬਿਜ਼ਨਸ ਦੇ ਹਿਸਾਬ ਹੈ ਕਿਸਮਤ ਨਾਲ ਇੱਥੇ ਚੱਲਦਾ ਇੱਥੇ ਅਮਾਉਂਟ ਜ਼ਿਆਦਾ ਹੋਣੀ ਚਾਹੀਦੀ ਹੈ ਤੁਹਾਡਾ 1.5 ਲੱਖ ਰੁਪਈਆ ਹੋਵੇ ਦੋ ਹੋਵੇ ਜ਼ਿਆਦਾ ਪੈਸੇ ਹੋਣੇ ਚਾਹੀਦੇ ਪਰ ਇਹ ਕਿ ਇਹ ਜੇ ਕਿ ਤੁਸੀਂ ਇੱਜ਼ਤ ਨਾਲ ਇੱਥੇ ਆਓ ਪੈਸੇ ਕਮਾਓ ਤੇ ਆਪਣੇ ਘਰ ਚੁੱਪ ਕਰਕੇ ਜਾਓ ਅਸਲ ਜੋ ਮਜ਼ਾ ਜ਼ਿੰਦਗੀ ਪਾਕਿਸਤਾਨ ਵਿੱਚ ਹੈ ਨਾ ਜੀ ਜੀ ਬਿਲਕੁਲ ਇੰਜੋਏ ਜਿਹੜੇ ਕਰ ਰਹੇ ਨੇ ਪਾਕਿਸਤਾਨ ਲੇਕਿਨ ਉੱਥੇ ਵੀ ਇੱਥੇ ਵੀ ਤੁਹਾਡਾ ਕੁਝ ਯਾ ਉੱਥੇ ਸੈਟਲ ਕਰ ਸੈਟ ਅਪ ਕਿਤੇ ਨਾ ਕਿਤੇ ਅੱਲਾਹ ਤਾਲਾ ਨੇ ਉਹ ਤੇ ਜ਼ਰੀਆ ਬਣ ਜਾਂਦਾ ਪਰ ਸਾਡੇ ਹੁਣ ਜਿਹੜੀ ਪੋਜੀਸ਼ਨ ਬਣੀ ਹੈ ਪਾਕਿਸਤਾਨ ਚ ਬਹੁਤ ਸੇ ਲੋਕ ਉਤੋਂ ਨਿਕਲਣਾ ਚਾਹ ਰਹੇ ਨੇ ਹਾਂ ਜੀ ਇਹ ਹੁਣ ਮੇਰੀ ਆਪਣੇ ਕਜ਼ਨ ਨਾਲ ਗੱਲ ਹੋਈ ਉਹਨੇ ਆਖਿਆ ਠੀਕ ਹੈ ਜ਼ਿੰਦਗੀ ਪਾਕਿਸਤਾਨ ਦੀ ਹੈ ਵੇ ਜ਼ਿੰਦਗੀ ਪਾਕਿਸਤਾਨ ਦੀ ਹੈ ਪਰ ਜਿਹੜਾ ਤੁਹਾਡੇ ਕੋਲ ਵੀਜ਼ੇ ਨੇ ਪਾਸਵਰਡ ਨਾ ਹੋਣਾ ਚਾਹੀਦਾ ਹੋਣਾ ਜ਼ਰੂਰੀ ਹੈ ਭਾਵੇਂ ਰਹੋ ਪਾਕਿਸਤਾਨ ਹੋਣਾ ਜ਼ਰੂਰੀ ਹੈ ਕਿ ਇੱਥੇ ਪਾਕਿਸਤਾਨ ਕਿਸੇ ਦੇ ਹੱਥ ਨਾ ਅਗਰ ਹੱਥ ਕਰੋਗੇ ਤੇ ਉਹਨੂੰ ਹੀ ਦਿੰਦੇ ਨੇ ਪੈਸੇ ਸਫੈਦ ਪੋਸ਼ ਬੰਦੇ ਤੇ ਵੀ ਅੱਜ ਤੋਂ 2.5 ਤੋਂ 3 ਲੱਖ ਰੁਪਈਆ ਖਰਚਾ ਹਾਂਜੀ ਇਹ ਜਨਾਬ ਅਸੀਂ ਇੰਟਰਵਿਊ ਨਹੀਂ ਦੇ ਰਹੇ ਅਸੀਂ ਆਪੇ ਚ ਗੱਲਬਾਤ ਕਰ ਰਹੇ ਕਿ ਅਸੀਂ ਇੱਥੋਂ ਇੱਥੋਂ ਸੜੇ ਵਾਲੇ ਇੱਥੋਂ ਸੜੇ ਵਾਲੇ ਬੈਠੇ ਆ ਕੁਝ ਦੋ ਸਾਡੀ ਦੋਵਾਂ ਸਟੋਰੀ ਇੱਕ ਹੀ ਆ ਮੈਂ ਦੱਸਣਾ ਨਹੀਂ ਨਹੀਂ ਅਸਲ ਤੁਹਾਡੀ ਵਾਰੀ ਮਿਲਕ ਸ਼ੇਕ ਪੀ ਲਿਆ ਤੇ ਸਾਡੀ ਵਾਰੀ ਕੋਈ ਹਾਲ ਨਹੀਂ ਚਲੋ ਜੀ ਜਨਾਬ ਸਾਡੇ ਵਾਸਤੇ ਤੁਸੀਂ ਦੁਆ ਕਰੋ ਤੁਹਾਡੇ ਵਾਸਤੇ ਦੁਆ ਕਰਾਂਗੇ ਬਹਰਹਾਲ ਮੈਂ ਨਿਚੋੜਾ ਹੀ ਕੱਢਿਆ ਕਿ ਚੁੱਪ ਕਰਕੇ ਇੱਥੋਂ ਪੈਸੇ ਕਮਾਓ ਆਪਣੇ ਪਿੰਡ ਕੋਠੀ ਬਣਾਓ ਸੋਹਣਾ ਘਰ ਬਣਾਓ ਗੱਡੀ ਲਵੋ ਤੇ ਉੱਥੇ ਚੁੱਪ ਕਰਕੇ ਟੁਰ ਜਾਓ ਬਸ ਅੱਲਾਹ ਤਾਲਾ ਨੇ ਰਿਜ਼ਕ ਦਾ ਵਾਅਦਾ ਕੀਤਾ ਆਖਰੇ ਤਾਂ ਆਪਣੀ ਆਪ ਬਣਾਉਣੀ ਹੈ ਅਤੇ ਰਿਜ਼ਕ ਅੱਲਾਹ ਨੇ ਰੋਟੀ ਜਿਹਨਾਂ ਚਿਰ ਤਾਂ ਜੂਨੀਆ ਨਾ ਪਏ ਖਾਣੀ ਹੈ ਅਤੇ ਫਿਰ ਸੋਣਾ ਉਸ ਤੋਂ ਕਦੀ ਅੱਲਾਹ ਤਾਲਾ ਨੇ ਕਿਸੇ ਨੂੰ ਭੁੱਖਿਆ ਨਹੀਂ ਸਵਾਇਆ ਅਲਹਮਦੁਲਿਲਾ ਜੀ ਬਿਲਕੁਲ ਇਸ ਗੱਲ ਦੇ ਉੱਤੇ ਸਾਡਾ ਇਮਾਨ ਹੈ ਮਜ਼ਬੂਤ ਹੈ ਪੱਕਾ ਹੈ ਰਿਜ਼ਕ ਵੀ ਦਿੰਦਾ ਹੈ ਤੰਦਰੁਸਤੀ ਵੀ ਦਿੱਤੀ ਹੈ ਸਿਹਤ ਦਿੱਤੀ ਹੈ ਪਰ ਸਾਡੇ ਲੋਕਾਂ ਦੇ ਇਮਾਨ ਕਮਜ਼ੋਰ ਹੋ ਗਏ ਨੇ ਕੰਮ ਕਰਾਂਗੇ ਤਾਂ ਖਾਵਾਂਗੇ ਨਹੀਂ ਅਤੇ ਜਿਹੜੇ ਪਾਕਿਸਤਾਨ ਕੰਮ ਨਹੀਂ ਕਰਦੇ ਉਹ ਕਿੱਥੋਂ ਖਾਂਦੇ ਨੇ ਲੇਕਿਨ ਕੰਮ ਕਰਨਾ ਵੀ ਸੁਨਤ ਹੈ ਹਾਂਜੀ ਸੁਣਨਾ ਤੇ ਉਹ ਤੁਸੀਂ ਕਰਦੇ ਆ ਨਾ ਸ਼ੁਕਰ ਅਸੀਂ ਕਰਦੇ ਆ ਨਹੀਂ ਕਰੋਗੇ ਤੇ ਕਿਥੋਂ ਤੁਹਾਡਾ ਸਿਸਟਮ ਚੱਲੇਗਾ ਉਹ ਅਸੀਂ ਕਰਨੇ ਆ ਬੇ ਪਰ ਆਪਣੀ ਪਾਕਿਸਤਾਨ ਵੀ 2000 ਰੁਪਏ ਤੇ ਵੀ ਕੰਮ ਕੀਤਾ ਉਹ ਵੀ ਟਾਈਮ ਤੇ 3 ਵੀ ਕਮਾਉਂਦਾ ਫਿਰ 2 ਤੇ ਵੀ ਕੀਤਾ ਉਂਚ ਨਹੀਂ ਚਾਹੁੰਦੀ ਰਹਿਣੀ ਚਾਹੀਦੀ ਪਰੇਸ਼ਾਨ ਨਹੀਂ ਹੋਣਾ ਮਾਲਕ ਦਾ ਹਾਂ ਮੁਰਸ਼ਦ ਵਾਹ ਵਾਹ ਅੱਛਾ ਅੱਛੀ ਹਾਂਜੀ ਵੇਖੋ ਜਨਾਬ ਸੁਣੋ ਇਹ ਤੇ ਦਿਲ ਦੀਆਂ ਗੱਲਾਂ ਇਹ ਹੁਣ ਇੱਥੋਂ ਨਿਕਲਦੀਆਂ ਨੇ ਗੱਲਾਂ ਪਰੇਸ਼ਾਨ ਨਹੀਂ ਹੋਣਾ ਜ਼ਿੰਦਗੀ 'ਚ ਵਕਤ ਆਵੇਗਾ ਟਰਾਈ ਅਗੇਨ ਮਿਹਨਤ ਕਰੋ ਤੇ ਇਨਸ਼ਾਅੱਲਾ ਮਿਹਨਤ ਦਾ ਫਲ ਜ਼ਰੂਰ ਮਿਲਦਾ ਤੇ ਬਾਕੀ ਇਹ 5 ਮਿੰਟ ਦਾ ਨਾ ਹੋ ਗਿਆ ਸਾਡਾ ਅੱਜ ਇੰਟਰਵਿਊ ਸਾਡੇ ਦੋਵਾਂ ਕਜ਼ਨਾਂ ਦਾ ਅਸਲ ਵਿੱਚ ਅਸੀਂ ਦੋਵੇਂ ਕਜ਼ਨ ਆ ਇਹਦੇ ਅੱਬੂ ਮੇਰੇ ਕਜ਼ਨ ਠੀਕ ਹੈ ਤੇ ਇਹ ਇਹ ਇੱਕ ਸਾਹਿਬ ਦਾ ਭਰਾ ਹੀ ਹੋਇਆ ਤੇ ਉਸ ਤੋਂ ਬਾਅਦ ਜਨਾਬ ਅਸੀਂ ਸਪੇਨ ਰਹੇ ਹਾਂ ਬਹੁਤ ਅੱਛੇ ਤਰੀਕੇ ਨਾਲ ਕਰਾਚੀ ਰਹੇ ਹਾਂ ਕੋਈ 10 ਸਾਲ ਕੋਈ ਅਸੀਂ ਦੋਵੇਂ ਇਕੱਠੇ ਰਹੇ ਹਾਂ ਇੰਜੋਏ ਜ਼ਿੰਦਗੀ ਕੀਤੀ ਹੈ ਕੰਮ ਕਰਦੇ ਰਹੇ ਹਾਂ ਉਸ ਤੋਂ ਬਾਅਦ ਯੂਰਪ ਆ ਗਏ ਯੂਰਪ ਤੋਂ ਫਿਰ ਇੰਗਲੈਂਡ ਆ ਗਏ ਹੁਣ ਇੰਗਲੈਂਡ ਤੋਂ ਇਨਸ਼ਾਅੱਲਾ ਵਾਪਸ ਜਾਵਾਂਗੇ ਤੇ ਕਿਹੜੇ ਜਹਾਜ਼ ਜਾਵਾਂਗੇ ਉਹ ਤੁਹਾਨੂੰ ਬਾਅਦ ਦੱਸਿਆ ਜਾਏਗਾ ਅਪ੍ਰੈਲ ਦੇ ਵਿੱਚ ਮੈਂ ਜਨਾਬ ਮੈਂ ਨਾ ਸਮੁੰਦਰ ਤੇ ਉਹਦਾ ਕਿ ਚਲਾ ਜਾਂਦਾ ਸੀ ਨਹਾਉਣ ਵਾਸਤੇ ਸਵਿਮਿੰਗ ਕਰਨ ਵਾਸਤੇ ਮੈਨੂੰ ਇੰਨਾ ਸ਼ੌਕ ਹੁੰਦਾ ਸੀ ਨਹੀਂ ਤੇ ਲੋਕੀ ਜਾਂਦੇ ਨੇ ਮੇਰੇ ਕੋਲ ਸਮਰ ਜਦੋਂ ਸਹੀ ਸਮਰ ਸਟਾਰਟ ਹੋਇਆ ਹੁੰਦਾ 8ਵਾਂ ਮਹੀਨਾ ਅਕਤੂਬਰ ਨਵੰਬਰ ਹੁੰਦਾ ਫੁੱਲ ਬਈ ਯਾਨੀ ਗਰਮੀ ਹੁੰਦੀ ਹੈ ਮੈਂ ਅਪ੍ਰੈਲ ਟੁਰ ਜਾਂਦਾ ਹੁੰਦਾ ਇੰਨਾ ਮੈਨੂੰ ਸ਼ੌਕ ਹੁੰਦਾ ਸੀ ਸਮੁੰਦਰ ਤੇ ਫਿਰਨ ਦਾ ਤੇ ਉਹ ਜ਼ਾਹਿਰ ਉੱਥੇ ਕੰਮ 'ਚ ਨਹੀਂ ਸਾ ਕਰਦੇ ਵਿਹਲੇ ਫਿਰਦੇ ਸਾਂ ਤੇ ਫਿਰਨਾ ਹੀ ਸਮੁੰਦਰ 'ਤੇ ਜਾਣਾ ਸੀ ਉੱਥੇ ਜਾਣਾ ਸੀ ਅਤੇ ਇੱਥੇ ਕੰਮ ਕਰਨੇ ਆ ਅਤੇ ਸਮੁੰਦਰ 'ਤੇ ਜਾਂਦੇ ਨਹੀਂ ਲੋਕ ਕੰਮ ਕਰਕੇ ਵੀ ਸਮੁੰਦਰ 'ਤੇ ਜਾਂਦੇ ਓਏ ਉਹ ਜਿਹੜੇ ਕਾਂਚੜੇ ਸਾਡੇ ਵਰਗੇ ਵਿਹਲੇ ਸਮੁੰਦਰ 'ਤੇ ਰਹਿੰਦੇ ਨੇ ਠੀਕ ਹੈ ਜਨਾਬ ਇਨਸ਼ਾਅੱਲਾ ਦੁਆਵਾਂ ਵਿੱਚ ਯਾਦ ਰੱਖਿਓ ਜੇ ਅਤੇ ਤੁਸੀਂ ਇਹ ਸਾਡੇ ਗੱਲਾਂ ਇੰਜੋਏ ਕੀਤੀਆਂ ਹੋਣਗੀਆਂ ਅਤੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ ਅਤੇ ਬਾਕੀ ਤੁਸੀਂ ਆਪਣਾ ਨਾਂ ਦੱਸ ਦਿਓ ਸਾਡੇ ਭਾਈ ਯਾਰ ਮੇਰਾ ਨਾਮ ਨਵੀਦ ਅਖਤਰ ਹੈ ਜਨਾਬ ਤੇ ਚੈਨਲ ਨੂੰ ਮੈਨੂੰ ਕਰ ਕਰਕੇ ਬਣਾਇਆ ਤੇ ਵੈਸੇ ਸ਼ੌਕ ਹੈ ਮੈਨੂੰ
ਤੇ ਬਾਕੀ ਜਨਾਬ ਤੁਸੀਂ ਲਾਈਕ ਕਰੋ ਸਬਸਕ੍ਰਾਈਬ ਕਰੋ ਤਾਂ ਕਿ ਸਾਰੇ ਯਾਰ ਦੋਸਤ ਵੇਖਣ ਬਾਕੀ ਹੋਰ ਅਸਾਂ ਅੱਛਾ ਇੱਕ ਹੋਰ ਗੱਲ ਹੈ ਅਗਰ ਤੁਸੀਂ ਯੂਰਪ ਦੇ ਬਾਰੇ ਵਿੱਚ ਜਾਂ ਯੂਰਪ ਦੇ ਜ਼ਿੰਦਗੀ ਦੇ ਬਾਰੇ ਵਿੱਚ ਜਾਂ ਇੰਗਲੈਂਡ ਦੀ ਜ਼ਿੰਦਗੀ ਦੇ ਬਾਰੇ ਵਿੱਚ ਸਾਡੇ ਕੋਲ ਪੁੱਛਣਾ ਹੋਇਆ ਅਸੀਂ ਦੋਵੇਂ ਇਨਸ਼ਾਅੱਲਾ ਤੁਸੀਂ ਮੈਸੇਜ ਕਰੋ ਤੇ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਅਸੀਂ ਗੱਲਾਂ ਦੱਸਾਂਗੇ ਜਨਾਬ ਹੁਣ ਅਸੀਂ ਵੀ ਇੱਥੇ ਚਾਚੇ ਹੋ ਗਏ ਹਾਂ ਕਿ ਨਹੀਂ ਚਾਚੇ ਤੇ ਹਾਂਜੀ ਇੱਥੇ ਅਸੀਂ ਵੀ ਇੱਥੇ ਰਹਿ ਕੇ ਤੇ ਵੇਖ ਲਿਆ ਸਾਰਾ ਕੁਝ ਕਿ ਯੂਕੇ ਕੀ ਹੈ ਜ਼ਿੰਦਗੀ ਕੀ ਹੈ ਯੂਕੇ ਦੀ ਤੇ ਅੱਜ ਤੋਂ ਜਿਹੜੀਆਂ ਲੋਕੀ ਅੱਜ ਤੋਂ 50 ਸਾਲ ਪਹਿਲਾਂ ਵੀ ਆਏ ਸਨ ਨਾ ਉਹਨਾਂ ਦਾ ਵੀ ਪਤਾ ਲੱਗਿਆ ਕਿ ਉਹ ਕਿੰਜ ਆਏ ਸਨ ਤੇ ਕਿੰਜ ਰਹਿੰਦੇ ਹਨ ਇਕੱਠੇ ਜਿਹੜੀ ਮਾਈ ਦੀ ਫੋਟੋ ਹੈ ਨਾ ਓਏ ਹੋਏ ਹੋਏ ਉਹ ਨਹੀਂ ਜਾਂ ਬੜੇ ਰੰਗ ਨੇ ਉਹਦੇ ਚ ਬੜੇ ਰੰਗ ਨੇ ਤੇ ਉਹ ਇੱਥੋਂ ਜਾਣ ਨਹੀਂ ਦਿੰਦੀ ਆਂਦੀ ਏ ਇੱਕ ਵਾਰੀ ਬੰਦਾ ਜਾਣ ਦੀ ਕੋਸ਼ਿਸ਼ ਕਰਦਾ ਫਿਰ ਆਂਦੀ ਬਹਿ ਜਾ ਪੁੱਤਰ ਆ ਪੁੱਤਰ ਬਹਿ ਜਾ ਤੇ ਕੋਈ ਕਮਾਲ ਹੈ 100 ਪਾਉਂਡ ਹੋਰ ਮਿੱਠੇ ਚੌਲ ਖਾ ਲੈ ਹਾਂਜੀ ਤੇ ਜਨਾਬ ਅੱਜ ਵਲੌਗ ਚੜ ਜਾਏਗਾ ਇਨਸ਼ਾਅੱਲਾ ਅਪਲੋਡ ਹੋ ਜਾਏਗਾ ਤੇ ਤੁਸੀਂ ਵੇਖੋ ਤੇ ਮੈਸੇਜ ਕਰੋ ਅਸੀਂ ਉਸ ਤੋਂ ਬਾਅਦ ਫਿਰ ਕਿਸੇ ਨੂੰ ਪਾਵਾਂਗੇ ਤੇ ਇੰਟਰਵਿਊ ਦੇਵਾਂਗੇ ਤੁਹਾਨੂੰ ਠੀਕ ਹੈ ਜੀ ਓਕੇ ਜੀ ਪਾਕਿਸਤਾਨ ਜ਼ਿੰਦਾਬਾਦ ਪਾਕਿਸਤਾਨ ਜ਼ਿੰਦਾਬਾਦ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਭੁੱਲ ਨਾ ਜ਼ਿੰਦਾਬਾਦ ਇਯਾ ਕਨ ਅਬਦੁ ਵਾ ਇਯਾ ਕਨ ਅਸਤਾਈਨ ਅੱਲਾਹ ਤਾਲਾ ਇਮਰਾਨ ਖਾਨ ਨੂੰ ਆਜ਼ਾਦੀ ਦੇ ਆਮੀਨ ਤੇ ਉਹਦੇ ਘਰ ਵਾਲਿਆਂ ਨੂੰ ਵੀ ਤੇ ਅੱਲਾਹ ਤਾਲਾ ਉਹਨੂੰ ਇੱਜ਼ਤ ਬਖਸ਼ੇ ਇਸ ਵਾਸਤੇ ਪਾਕਿਸਤਾਨ ਦੀ ਸ਼ਾਨ ਆਨ ਉਹ ਹੀ ਹੈ ਇਮਰਾਨ ਖਾਨ ਅੱਜ ਕੀ ਤਿਆਰ ਹੋਇਆ ਹੈ ਸਲਮਾਨ ਜਾ ਰਿਹਾ ਕੰਮ ਤੇ ਉਹਦੇ ਵਾਸਤੇ ਖਾਣਾ ਪਹਿਲਾਂ ਤਿਆਰ ਹੋ ਜਾਂਦਾ ਹੈ ਇਸ ਵਾਸਤੇ ਕੋਈ ਜਾਪਤ ਜਾਂਦਾ ਓਹੋ ਵੇਖੋ ਜਨਾਬ ਮੁਰਗੀ ਤੇ ਚਨੇ ਤੁਹਾਨੂੰ ਵਿਖਾਈਏ ਤਿਆਰ ਹੋਏ ਮੈਂ ਤਾਂ ਰਹਿੰਦਾ ਜ਼ਿਆਦਾ ਵੀਡੀਓ ਵੱਲ ਤਵੱਜੋ ਨਹੀਂ ਦਿੰਦਾ ਇਹ ਵੇਖੋ ਚਨੇ ਓਹ ਕੀ ਕਲਰ ਹੈ ਜ਼ਬਰਦਸਤ ਅਤੇ ਇਹ ਜਨਾਬ ਤਿਆਰ ਹੋ ਗਿਆ ਖਾਣਾ ਇਸ ਵਾਸਤੇ ਕਿ ਜਿਹਨਾਂ ਕੰਮ 'ਤੇ ਜਾਣਾ ਹੁੰਦਾ ਉਹਨਾਂ ਨੂੰ ਰੋਟੀ ਦੇਣੀ ਹੁੰਦੀ ਹੈ ਸੁਬਾਹ ਵਾਸਤੇ ਸੈਰੀ ਵਾਸਤੇ ਜਨਾਬ ਨਵੀਦ ਭਾਈ ਆਈਏ ਅਸੀਂ ਇੱਥੇ ਹੀ ਹਾਂ ਅਤੇ ਅੱਜ ਦਾ ਵਲੌਗ ਜਿਹੜਾ ਨਾ ਜਦੋਂ ਐਂਡ ਹੋਏਗਾ ਤਾਂ ਅਪਲੋਡ ਕਰਾਂਗੇ ਅਤੇ ਤੁਹਾਨੂੰ ਇੰਜੋਏ ਕਰੋਗੇ ਤੁਸੀਂ ਅਤੇ ਸਾਨੂੰ ਯਾਦ ਕਰੋਗੇ ਅਤੇ ਲਾਈਕ ਅਤੇ ਸਬਸਕ੍ਰਾਈਬ ਤੁਸੀਂ ਕਰਨਾ ਭੁੱਲਣਾ ਨਹੀਂ ਹਾਂਜੀ ਹੁਣ ਨਿਕਲੇ ਜਨਾਬ ਬਾਹਰ ਗੱਡੀ ਦਾ ਤੇਲ ਪਵਾਉਣ ਲੱਗਿਆ ਤੇਲ ਖਤਮ ਹੋਇਆ ਸੀ ਬਾਕੀ ਕੰਮ ਸੀ ਛੋਟਾ ਜਿਹਾ ਉਹਦੇ ਵਾਸਤੇ ਆਏ ਹਾਂ ਬਾਹਰ ਜ਼ਰਾ ਅਤੇ ਨਵੀਂ ਟੁਰ ਗਏ ਆਪਣੀ ਕਾਰ ਜਨਾਬ ਆ ਗਿਆ ਸ਼ੈਲ ਦਾ ਪੈਟਰੋਲ ਪੰਪ ਅਤੇ ਪੁਲਿਸ ਕੋਲੋਂ ਬਚ ਕੇ ਰਹਿਣਾ ਚਾਹੀਦਾ ਇੱਥੇ ਪੂਰੇ ਪੁਆਇੰਟ ਲੱਗਦੇ ਹਾਂਜੀ ਜਨਾਬ ਜੀ ਇੱਧਰ ਪੈਟਰੋਲ ਦਾ ਰੇਟ ਚੈੱਕ ਕਰਿਆ ਪਹਿਲੇ ਸਭ ਪਹਿਲੇ ਤਾਂ ਹਾਂ 1 ਪਾਉਂਡ ਯਾਨੀ ਕਿ 1.60 ਪੈਨੀ ਕਾ ਪਰ ਲੀਟਰ ਹੈ ਆਪ ਆਪਣਾ ਮੋਬਾਈਲ ਖੋਲੇ ਨਾ ਮੇਰਾ ਯੂਟਿਊਬ ਚੈਨਲ ਹੈ ਅਲੀ ਚੀਮਾ ਵਲੌਗਸ ਤੋ ਸਬਸਕ੍ਰਾਈਬ ਵੀ ਕਰੇ ਔਰ ਲਾਈਕ ਵੀ ਕਰੇ ਸਾਥ ਆਪਕੋ ਵੀਡੀਓ ਆਇਆ ਕਰੇਗੀ तो यहाँ क्या डिलीवरी करने डिलीवरी के लिए आए थे जी जी क्या नाम क्या है आपका सेफ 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 ए नाम है उसका अली चीमा व्लॉग्स यूट्यूब में लिखे ये वो कह रहे हैं ये फेमस है आप ना अच्छा अच्छा ये आ जाएगा हाँ जी ये हाँ जी ये कर सब्सक्राइब कर दें अभी शुरू किया है हाँ अभी शुरू किया इतना ज़्यादा इतना ज़्यादा नहीं कभी ज़्यादा वीडियो नहीं बने टाइम नहीं लगता इधर इधर बिजी बंदा रहता है थोड़ा बहुत तो काम पे रहते हैं तो इसलिए कभी ब्लॉग नहीं बनाया ज़्यादा किधर गया बताया ना ज़रा थोड़ा इंटरव्यू तो दें कहाँ के पक्का किधर गए मरी मरी अच्छा मरी के तो हम सियालकोट के तो मैंने मरी देखा वो मरी में जाता रहता हूँ मरी बालाकोट मैं वो तो दूसरी तरफ मरी तो दूसरी तरफ है ना जी तो बालाकोट जो और नारायण गंगान ये अभी मैंने अभी शुरू किया ये साल दो साल हुए तो आप अपने दोस्तों को भी बताएं आप तो भी ब्लॉग में आ गए हैं ना तो अली चीमा ब्लॉग बताएं तो लाइक सब्सक्राइब करें ठीक है जी इंशाल्लाह ओके जनाब अस्सलाम वालेकुम ओके जी रमज़ान करीम ओके अस्सलाम वालेकुम हाँ जी ये जनाब बंदे मिले हैं बरी के अब आ इतनी नहीं पढ़ानी उतु पढ़ावे अगू जा के वाह गड्डी थोड़ी जी ना खत्म हुई थी दूसरे टायर चू इतु नहीं उतु पढ़ा ला किसी और चल फिर इतने चल आए ਉਹ ਟੈਬ ਉਹ ਦੂਸਰਾ ਟਾਇਰ ਨਾ ਉਹ ਸਾਈਡ ਵਾਲਾ ਉਹ ਸਾਈਡ ਵਾਲਾ ਟਾਇਰ ਰਿਵਰਸ ਲੈ ਕੇ ਇਹ ਜਨਾਬ ਇੱਥੇ 1 ਪਾਉਂਡ ਪਾਓ ਅਤੇ ਤੁਸੀਂ ਇੱਥੋਂ ਉਹਦਾ ਟਕਿਨਾ ਏ ਟਾਇਰ ਭਰਾਓ ਵਾਹ ਭਰਾਓ ਉੱਥੇ ਜਾਣ ਦੀ ਜ਼ਰੂਰਤ ਉਹ ਟੈਪਰਲਾ ਟਾਇਰ ਏ ਇੰਝ ਉਤਾਰ ਖਿੱਚੋ ਲੰਮੀ ਅਤੇ ਇੱਥੋਂ ਦੀ
ਇਹਨੂੰ ਜ਼ਰਾ ਫੜੀ ਇਹਨੂੰ ਹਾਂਜੀ ਜਨਾਬ ਮਗਰਬ ਕਾ ਟਾਈਮ ਹੋ ਗਿਆ ਤੋ ਰੋਜ਼ਾ ਖੁੱਲਣੇ ਮੇਂ 5 ਮਿੰਟ ਬਾਕੀ ਹੈ ਰੋਜ਼ਾ ਖੋਲਤੇ ਹੈ ਔਰ ਨਮਾਜ਼ ਪੜ੍ਹਤੇ ਹੈ ਔਰ ਆਪਕੋ ਦਿਖਾਤੇ ਹੈ ਇਹ ਦੇਖੇ ਦੁਆਣੇ ਇਹ ਪਹਿਲਾਂ ਆ ਚੁੱਕੇ ਹੈ ਔਰ ਰੋਜ਼ਾ ਅਫਤਾਰ ਕਰੇਂਗੇ ਅੱਲਾਹ ਕੇ ਹੁਕਮ ਸੇ ਬਾਕੀ ਆਪਕੋ ਦਿਖਾਤੇ ਹੈ ਮਗਰਬ ਕੀ ਨਮਾਜ਼ ਪੜ੍ਹੇਂਗੇ आप अभी दें सरकार थोड़ी सी इजाज़त और ब्लॉग का करते एंड और अपना और अपने अहल हवाल का रखें ख्याल और हमें दें इजाज़त इंशाल्लाह अगले ब्लॉग में मुलाकात होगी। ये हसन बिल्कुल छुपा हुआ है पीछे, इसको शर्म आ रही है। और अगले ब्लॉग में आपसे होगी मुलाकात इंशाल्लाह कल नए ब्लॉग में। और इसको लाइक और सब्सक्राइब करें, इसको बिल्कुल नहीं भूलना। और बाकी अगर कोई गलती कोताही होगी तो जनाब माजरत करते हैं। शुक्रिया, खुदा हाफिज़।